सत श्री अकाल दोस्तों, मॉडर्न एग्रीकल्चर यूट्यूब चैनल ते फेसबुक पेज ते बहुत बहुत स्वागत है जी। अज की वीडियो आपां गल करांगे जी मिर्च ते शिमला मिर्च हरी मिर्च मोस्टली ज़्यादातर आने वाला जिहड़ा जिसनों आपां पंजाबी भाषा च ठूठी रोग कह दिंदे आ जां इह है जी बीमारी लीफ कर्ल डिजीज़ इहनूं कहिंदे लीफ कर्ल वायरस हुंदा जी। चुरड़ा रोग इहनूं कह दिंदे आ जी। इहदा कारण की है, इसका इलाज किवें, इस दे आउण दे पहलां कारण की है जी। सब तो पहला आप कारण दसांगे, फिर इस आप किस तरह इस तो बचा कर सकते हैं, सारिया गल् आप इस वीडियो डिस्कस करेंगे जी। तो तुम इस वीडियो में यूट्यूब पर वेख रहे हो तो चैनल से नवे हो तो चैनल में सबसक्राइब जरूर करो, जो फेसबुक पर वेख रहे हो तो पेज में लाइक और फॉलो जरूर करो ताकि आने वाली जिहड़ियां वीडियोज़ है उसकी नोटिफिकेशन सब तो पहला तुहानू मिल सकन। ये मेरे पिछे सारी जी क्रॉप लगी देख रहे हो जी, शिमला मिर्च है तो इसते ये हालात जोड़े कुछ कैसे ने तुम मैं थोड़ा जहा दिखा दिना। इस टाइप के जिहड़े इहदे पत्ते वो बने हुए ने, कप शेप के आकार के जिहड़े पत्ते ने इहदे, इह तुसीं देख सकदे हो। तां इह इस दे बणन दा कारण की है जी, इह इस दा असीं रोकथाम किहड़े किहड़े तरीके दे नाल कर सकते हैं कि इह वाली जिहड़ी प्रॉब्लम है साडे खेतां च ना आवे। मेरे खेत च प्रॉब्लम आई क्यों, उहदा कारण की है, क्योंकि लॉकडाउन के समय जिहड़ा इसका रेट सानूं सी उह बिल्कुल जीरो के बराबर मिल रहा सी, तां ना तां असीं इसकी तड़ाई की, ना ही असीं इसकी केयर की, जिस करके इह वाली सिचुएशन आई है। वैसे ये मेरे खेत से ऐसी कोई दिक्कत नहीं आती। इनू इस दे फैलन के कारण सब तो पहला आप कारण की गल करते हैं जी। आप सब तो पहला ये कारण की गल करते हैं जी, जिहड़े कारण के करके जिहड़ा रोग है वो फैलता है जी। जे तो आप लीफ करल वायरस की गल करिए, लीफ करल वायरस है जी वो रस चूसन वाले कीड़िया के थ्रू फैलता है जी, जिन्हें मच्छर आ जाता जी, तेला आ जाता है जी, माइट्स आ जाता है, थ्रिप्स आ जाते हैं, एक रेड स्पाइडर माइट आती है जी, वो थ्रू ये सारे जिहड़े पांच सत जीव ने उन्हां दे थ्रू ये फैल सकता है जी, एक बूटे तो दूजे बूटे तक, दूजे बूटे तो तीजे बूटे तक। पहली ये हो जी लीफ करल वायरस जिहड़ा फैलदा। नंबर दो, मेरे खेतों ये प्रॉब्लम क्यों आई, वह कारण मेरे खेतों ना तो वाइट वाइट फ्लाई है जी, ना थ्रिप्स है, ना फिड्स है, किसी चीज़ की कोई समस्या नहीं हैगी। कारण की है मेरे खेतों आने का, ये दो कारण हो सकते हैं जी। पहला यदा जो कारण मैं मान के चलता है कि यह जी बिजाई है साड़ी, ये दसंबर नवंबर की बिजाई है जी, मतलब नवंबर से असी सीड नूं लाता सी, नर्सरी स्टेज तैयार कर ली भी यदि हुण इहदा मच्योरिटी का टाइम आ गया जी, 6 से 7 महीने इहनूं हो गए ने लगे नूं, इहने इन्ना चिर ही चलना, इहदा जिहड़ा एक्सपायरी टाइम है वो क्रॉप का वह आ गया। नंबर दो जिहड़ा दूजा कारण वड्डा हो सकदी वह है जी मैगनीशियम की डैफिशंसी। मैगनीशियम की जदों डैफिशंसी आउंदी है, मैगनीशियम की घाट आउंदी है पौद्यां 'च, तां उदों वी पत्ते जिहड़े कप शेप 'च बनने शुरू हो जांदे ने। इत्थे हुण आपां इहदा ट्रीटमेंट की कर सकते हैं जी, वेखो पहली तां गल असीं जे ये बीमारी आ गई, जे लीफ करल वायरस आ गया, उसका हाले तक कोई भी पक्का प्रॉपर इलाज जिहड़ा वो डिवेलप नहीं होया जी। असीं सिर्फ इस तो प्रिवेंटिव बचाव कर सकते हैं, किवें करना है जी, तुहानूं कॉन्टीन्यूअसली हर 10 से 12 दिन बाद इत्थे रस चूसण वाले कीटां लई कोई वधिया जिहा स्प्रे तुहानूं करदे रहना पऊगा जी। तो जे तुहाडे इस तरह की सिचुएशन जिहड़ी आ गई है तो इत्थे तुसीं सब तो पहला मैगनीशियम की स्प्रे करो, उस तो बाद तुसी बोरोन की स्प्रे करो, ये एक दिन का गैप पा के कर सकते हो। जे तो इन दोवां दा प्रॉब्लम सॉल्व नहीं हुंदी, इहदा पता तुहानूं लगेगा कि जी नवे पत्तियां तो नवे पत्ते जिहड़े निकलने शुरू होणगे, जदों उदों तुहानूं पता लगेगा कि तुहाडी जिहड़ी प्रॉब्लम है रिकवर होनी शुरू हुई है कि नहीं हुई। ये तुसी दवाइयां वरत सकते हो, मैं तुहानूं रिकमेंड नहीं कर रहा जी, तुसी अपनी सोच के हिसाब दे नाल, अपने एरिए दे हिसाब दे नाल, अपनी क्रॉप की कंडीशन के हिसाब दे नाल जिहड़े दवाइयां है जी वरत सकते हो। अकटारा भी इत्थे वरती जाती है जी, इत्थे इमीडा क्लोरोपिड जिहड़ा साल्ट है उसकी भी इत्थे वरतों की जा सकती है। इन्हां तों इलावा आपां इन्हां ते टाटा की समिट दवाई आउंदी है जी, इस कंडीशन च आपां उहदी वरतों कर सकते हैं, जां डेलीगेट की वरतों की जा सकती है जी। तो बाकी इहदे च बायोलॉजिकल तरीके की वरतों आपां कर सकते हैं जी, उस बवेरिया बेसियाना तो उहदे नाल आपां नीम ऑयल जिहड़ा उहदी वरतों कर सकते हैं। ये काफ़ी हद तक जिहड़ा जी सानूं इन्हां दा कंट्रोल मिल जांदा जी, इहदी रिकमेंडेशन नहीं है, तुसीं इहदी वरतों करन तों पहलां अपने डीलर दुकानदार या खेतीबाड़ी अफसर की सलाह जिहड़ी उह लै लिओ, जो गाइड करदे आ उहदे नाल तुसीं इह तकनीक अपनाओगे तां बहुत वधिया तुहानूं इहदा रिजल्ट मिल सकदा। पर जदों इस वाली सिचुएशन आ जाती है तां इस तों बाद रिकवरी जिहड़ी आउणी मुश्किल हो जाती है जी। तो इहनां दी स्प्रे करन तों बाद एक होर समस्या आ सकदी है जी, मिर्च दीआं टाहणियां सुकण दी, तां उसते आपां कॉपर ऑक्सीक्लोराइड जिहड़ी साल्ट उहदी वरतों कर सकते हैं, जां बोरोडो मिश्रण उहदी वरतों कर सकते जी। बोरोडो मिश्रण बारे वीडियो अपनी जिहड़ी 1-2 दिन तक आ जाणी है जी, ਉਹ ਤੁਸੀਂ ਦੇਖ ਲਓ ਵੀ ਘਰ 'ਚ ਕਿਵੇਂ ਤਿਆਰ ਕਰਨਾ ਜੀ, ਕਿਉਂਕਿ ਇਹ ਸਾਰੇ ਜਿਹੜੇ ਰਸ ਚੂਸਕ ਜੀਵਾਂ ਨੂੰ ਕਵਰ ਕਰਦੀਆਂ ਨੇ।
ਰਸ ਚੂਸਕ ਜੀਵਾਂ ਦੀ ਜੇ ਤਾਂ ਆਪਾਂ ਸਪਰੇਅ ਲਗਾਤਾਰ ਕਰਦੇ ਰਹੀਏ ਤਾਂ ਇਹ ਵਾਲੀ ਜਿਹੜੀ ਸਿਚੁਏਸ਼ਨ ਹੈ ਉਹ ਨਹੀਂ ਆਉਂਦੀ। ਮੇਰੇ ਖੇਤਾਂ 'ਚ ਇਹ ਪ੍ਰੋਬਲਮ ਜਿਹੜੀ ਆਈ ਹੈ ਇਹ ਜਿਹੜੀ ਮੈਚਿਓਰਿਟੀ ਦਾ ਟਾਈਮ ਇਹਦਾ ਫਸਲ ਦਾ ਹੋ ਗਿਆ ਜੀ, ਇਸ ਕਰਕੇ ਇਹ ਫਸਲ ਆਈ ਹੈ ਕਿਉਂਕਿ ਇਹਨਾਂ ਕੇ ਟਾਈਮ ਹੀ ਲਗਭਗ ਇਹ ਕ੍ਰੋਪ ਜਿਹੜੀ ਉਹ ਚੱਲਦੀ ਹੈ, ਇਸ ਤੋਂ ਜ਼ਿਆਦਾ ਟਾਈਮ ਨਹੀਂ ਚੱਲਦੀ। ਪਰ ਮੈਂ ਫਿਰ ਵੀ ਇਸ 'ਤੇ ਹੁਣ ਕੰਟੀਨਿਊਸਲੀ ਜਿਹੜੀ ਹੈ ਜੀ ਆਪਣੇ ਜਿਹੜੇ ਆਪਣੇ ਲੀਕੁਅਡ ਨਿਊਟਰੈਂਟ ਹੈ ਜੀ ਮਾਈਕਰੋ ਨਿਊਟਰੈਂਟ ਉਹਨਾਂ ਨੂੰ ਦੇਵਾਂਗਾ, ਹਰ 3 ਤੋਂ 4 ਦਿਨ ਬਾਅਦ ਉਹਨਾਂ ਨੂੰ ਰਿਪੀਟ ਕਰਾਂਗਾ ਤਾਂ ਇੱਕ ਵਾਰ ਪੂਰੀ ਇਹਨਾਂ ਨੂੰ ਦੁਬਾਰਾ ਤੋਂ ਸਰਵਾਈਵ ਕਰਨ ਦੀ ਕੋਸ਼ਿਸ਼ ਕਰਾਵਾਂਗਾ ਕਿ ਮੇਰੀਆਂ ਮਿਰਚਾਂ ਜਿਹੜੀਆਂ ਉਹ ਸਰਵਾਈਵ ਹੁੰਦੀਆਂ ਕਿ ਨਹੀਂ ਹੁੰਦੀਆਂ। ਇਹਦੇ ਲਈ ਬਾਇਓਲੋਜੀਕਲ 'ਚ ਕਾਫੀ ਲੋਕ ਕਹਿੰਦੇ ਨੇ ਉਹਨੂੰ ਕਲੇਮ ਕਰਦੇ ਨੇ ਕਿ ਸਾਡੇ ਕੋਲ ਪ੍ਰੋਡਕਟ ਹੈਗੇ ਆ ਕਿ ਜਿਹੜੇ ਉਹ ਇਹ ਬਿਮਾਰੀ ਨੂੰ ਆਉਣ ਹੀ ਨਹੀਂ ਦਿੰਦੇ ਜਾਂ ਆ ਜੇ ਤਾਂ ਇਹ ਬਿਮਾਰੀ ਜਿਹੜੀ 100% ਤੱਕ ਕਵਰ ਹੋ ਜਾਂਦੀ ਆ। ਮੇਰੇ ਅੰਦਾਜ਼ੇ ਦੇ ਨਾਲ ਮੈਂ ਹਾਲੇ ਤੱਕ ਐਸੀ ਕੋਈ ਜਿਹੜਾ ਪ੍ਰੋਡਕਟ ਹੈ ਮੈਨੂੰ ਨਹੀਂ ਮਿਲਿਆ ਕਿ ਇੱਕ ਵਾਰ ਲੀਫ ਕਰਲ ਵਾਇਰਸ ਆਉਣ ਤੋਂ ਬਾਅਦ ਉਹ ਜਿਹੜੀਆਂ ਉਹਦੇ ਪ੍ਰੋਬਲਮ ਆ ਉਹ ਜਿਹੜੀ 100% ਤੱਕ ਕਵਰ ਕਰ ਜੇ। ਮੈਂ ਤੁਹਾਨੂੰ ਜਿਹੜਾ ਕੈਮਰਾ ਜੀ ਪੌਦਿਆਂ ਦੇ ਵੱਲ ਕਰਕੇ ਦਿਖਾਊਂਗਾ ਕਿ ਸਿਚੁਏਸ਼ਨ ਕੈਸੀ ਹੁੰਦੀ ਹੈ ਜੀ ਜਦੋਂ ਇਹ ਬਿਮਾਰੀ ਆਉਂਦੀ। ਇਹ ਬਿਮਾਰੀ ਕਿਹੜੀਆਂ ਕਿਹੜੀਆਂ ਫਸਲਾਂ 'ਚ ਆ ਸਕਦੀ ਹੈ ਜੀ? ਇਹ ਖੀਰੇ 'ਚ ਆਉਂਦੀ ਹੈ ਜੀ, ਕੱਦੂ 'ਚ ਆਉਂਦੀ ਹੈ, ਟਮਾਟਰ 'ਚ ਆਉਂਦੀ ਹੈ, ਹਰੀ ਮਿਰਚ 'ਚ ਆਉਂਦੀ ਹੈ, ਸ਼ਿਮਲਾ ਮਿਰਚ 'ਚ ਆਉਂਦੀ ਹੈ। ਇੰਨੀਆਂ ਕੁ ਕ੍ਰੋਪ ਮੈਨੂੰ ਯਾਦ ਨਹੀਂ, ਹੋਰ ਵੀ ਹੋ ਸਕਦਾ ਅਨੇਕਾਂ ਕ੍ਰੋਪਾਂ 'ਚ ਆਉਂਦੀ ਹੋਵੇ, ਇਸ ਦਾ ਕੋਈ ਪੱਕਾ ਹੱਲ ਨਹੀਂ ਹੈ ਨਹੀਂ ਜੀ। ਤਾਂ ਇਸ ਤੋਂ ਸਿਰਫ ਅਸੀਂ ਪ੍ਰਿਵੈਂਟਿਵ ਬਚਾ ਹੀ ਚਾਹੁੰਦੇ ਹਾਂ। ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਬਿਮਾਰੀ ਜੇ ਤਾਂ ਇਹ ਨਿਊਟ੍ਰੈਂਟ ਦੀ ਘਾਟ ਦੇ ਨਾਲ ਨਾ ਆਈ ਹੋਈ ਹੈ, ਨਿਊਟ੍ਰੈਂਟ ਡੈਫੀਸ਼ੀਐਂਸੀ ਨਾ ਹੋਈ, ਤਾਂ ਫਿਰ ਵੇਖੋ ਜੀ ਇੱਕੋ ਦਮ ਸਾਰੇ ਪਲੋਟ ਨੂੰ ਇੱਕ ਇਹ ਜਿਹੜੀ ਲੀਫ ਕਰਲ ਵਾਇਰਸ ਪੈ ਜਾਣਾ, ਇਹ ਜਿਹੜਾ ਸਫੇਦ ਮੱਖੀ ਜਾਂ ਚਿੱਟਾ ਮੱਛਰ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਪੂਰੇ ਦੇ ਪੂਰੇ ਪਲੋਟ 'ਚ ਸੇਮ ਡੇ ਜਾਂ ਤੁਸੀਂ ਕਹਿ ਲਓ ਵੀ 1 ਜਾਂ 2 ਦਿਨਾਂ 'ਚ ਵਾਇਰਸ ਹੈਗਾ ਉਹ ਟਰਾਂਸਮਿਟ ਨਹੀਂ ਕਰ ਸਕਦਾ, ਇਹ ਜੈਨੇਟਿਕਲੀ ਇਹਦਾ ਇਫੈਕਟ ਹੋਊਗਾ। ਜਾਂ ਤਾਂ ਇਹਦਾ ਮਚਿਓਰਿਟੀ ਟਾਈਮ ਆ ਗਿਆ ਜੀ, ਮਤਲਬ ਫਸਲ ਖਰਾਬ ਦਾ ਆਖਰੀ ਟਾਈਮ ਆ ਗਿਆ, ਪਰ ਜਿਹਦਾ ਆਖਰੀ ਟਾਈਮ ਆਇਆ ਹੁੰਦਾ ਤਾਂ ਨਵੀਂ ਜਿਹੜੀ ਫਲਾਵਰਿੰਗ ਅਤੇ ਨਵੀਂ ਟਿਲਰਿੰਗ ਜਿਹੜੀ ਉਹ ਸਟਾਰਟ ਨਹੀਂ ਸੀ ਹੋਣੀ। ਇਹ ਬਹੁਤ ਜ਼ਿਆਦਾ ਨਵੀਂ ਟਿਲਰਿੰਗ ਅਤੇ ਨਵੀਂ ਫਲਾਵਰਿੰਗ ਜਿਹੜੀ ਉਹ ਸਟਾਰਟ ਹੋਈ ਆ। ਨਿਮਾਟੋਡ ਜੇ ਕਿਸੇ ਖੇਤ 'ਚ ਹੋਣ ਤਾਂ ਉੱਥੇ ਵੀ ਐਸੀ ਜਿਹੜੀ ਸਿਚੁਏਸ਼ਨ ਉਹ ਵੇਖਣ ਨੂੰ ਮਿਲ ਸਕਦੀ ਆ। ਪੱਤੇ ਮੁਰਝਾਏ ਜੇ ਰਹਿੰਦੇ ਆ, ਜਿਹੜੇ ਬੂਟਾ ਉਹ ਪੂਰਾ ਨਿਊਟ੍ਰੈਂਟ ਅਪਟੇਕ ਨਹੀਂ ਕਰ ਪਾਉਂਦਾ ਜ਼ਮੀਨ ਦੇ ਵਿੱਚੋਂ। ਤੁਸੀਂ ਇੱਕ ਅੱਧਾ ਪੌਦਾ ਪੁੱਟ ਕੇ ਉਹਦੀਆਂ ਜੜ੍ਹਾਂ ਜਿਹੜੀਆਂ ਉਹ ਵੀ ਦੇਖ ਲਿਓ ਜੀ, ਜੜ੍ਹ ਗਲਣ ਦੀ ਸਮੱਸਿਆ ਨਾ ਆਵੇ, ਪਰ ਉਹ ਪੂਰੇ ਦੇ ਪੂਰੇ ਪਲੋਟ ਦੇ ਵਿੱਚ ਨਹੀਂ ਆਉਂਦੀ, ਉਹ ਤੁਹਾਨੂੰ ਕਿਤੇ ਕਿਤੇ ਪੌਦਿਆਂ 'ਚ ਜਾਂ ਧੋੜੀਆਂ ਦੇ ਰੂਪ 'ਚ ਦਿਖਣੀ ਸ਼ੁਰੂ ਹੋਏਗੀ। ਤਾਂ ਇਹਨਾਂ 2-4 ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਜਿਹੜਾ ਉਹ ਜ਼ਰੂਰੀ ਹੈ ਜੀ। ਜਿਵੇਂ ਹੁਣ ਇਹ ਸਾਰੇ ਬੂਟਿਆਂ 'ਤੇ ਇੱਕੋ ਟਾਈਮ 'ਤੇ ਇਹ ਵਾਲੀ ਦਿੱਕਤ ਆਈ ਹੈ, ਪਾਣੀ ਵਗੈਰਾ ਪੂਰਾ ਜੀ ਨਿਊਟ੍ਰੈਂਟ ਮੈਂ ਡ੍ਰਿਪ ਦੇ ਨਾਲ ਦਿੰਦਾ, ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਹੈਗੀ ਹੈ ਜੀ ਇਹ ਨਿਊਟ੍ਰੈਂਟ ਜਿਹੜੀ ਪ੍ਰੋਬਲਮ ਹੈ। ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਬੀਜ ਦੀ ਦਿੱਕਤ ਹੈ, ਕਿਉਂਕਿ ਬੀਜ ਦਾ ਮੈਚਿਓਰਿਟੀ ਟਾਈਮ ਹੈ ਜਿਹੜਾ ਉਹ ਪੂਰਾ ਹੋ ਗਿਆ, ਜਾਂ ਉਹ ਜਿਹੜੇ ਬੀਜ ਅਸੀਂ ਬੀਜੇ ਨੇ ਹਾਲਾਂਕਿ ਉਹ ਬਹੁਤ ਵਧੀਆ ਸਟੈਂਡਰਡ ਦੀ ਕੰਪਨੀ ਦੇ ਬੀਜ ਸੀ, ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲਊਂਗਾ, ਪਰ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਜਿਹੜਾ ਬੀਜ ਦੇ ਵਿੱਚ ਇਹ ਸਿਸਟਮ ਸਾਡਾ ਸਾਰਾ ਹੋਇਆ, ਇੱਧਰ ਪੂਰੇ ਤੁਸੀਂ ਦੇਖ ਲਓ ਇਹ ਸਾਰੇ ਦਾ ਸਾਰਾ ਇਹ ਜਿਹੜਾ ਸਿਸਟਮ ਖਰਾਬ ਹੋਇਆ ਜੀ। ਜੇ ਮੇਰੇ ਖੇਤਾਂ ਦੇ ਵਿੱਚ ਇਹ ਵਾਲੀ ਦਿੱਕਤ ਮੱਛਰ ਦੇ ਥਰੂ, ਤੇਲੇ ਦੇ ਥਰੂ ਜਾਂ ਹੋਰ ਕਿਸੇ ਚੀਜ਼ ਦੇ ਥਰੂ ਆਈ ਹੁੰਦੀ, ਤਾਂ ਉਹ ਜਿਹੜੀ ਦਿੱਕਤ ਹੈ ਜੀ ਉਹ ਹਰੀ ਮਿਰਚ ਦੇ ਉੱਪਰ ਵੀ ਨਾਲ ਹੀ ਆਉਣੀ ਸੀ, ਕਿਉਂਕਿ ਹਰੀ ਮਿਰਚ ਅਤੇ ਲਾਲ ਜਿਹੜੀ ਸ਼ਿਮਲਾ ਮਿਰਚ ਹੈ ਇਹ ਬਿਲਕੁਲ ਨਜ਼ਦੀਕ ਕਰਕੇ ਬੀਜੀਆਂ ਹੋਈਆਂ ਜੀ। ਮੈਂ ਤੁਹਾਨੂੰ ਜਾ ਕੇ ਦਿਖਾਉਣਾ ਕਿ ਹਰੀ ਮਿਰਚ ਅਤੇ ਸ਼ਿਮਲਾ ਮਿਰਚ ਸਿਰਫ ਇੱਕ ਖੇਲ ਦਾ 2 ਫੁੱਟ ਦਾ ਫਾਸਲਾ ਹੈ ਜੀ। ਹਰੀ ਮਿਰਚ ਬਹੁਤ ਵਧੀਆ ਕੰਡੀਸ਼ਨ 'ਚ ਖੜੀ ਹੈ, ਸ਼ਿਮਲਾ ਮਿਰਚ 'ਚ ਇਹ ਦਿੱਕਤ ਆ ਗਈ। ਜੇ ਨਿਊਟ੍ਰੈਂਟ ਦੀ ਘਾਟ ਆਉਂਦੀ, ਨਿਊਟ੍ਰੈਂਟ ਦੀ ਡੈਫੀਸ਼ੈਂਸੀ ਹੁੰਦੀ ਤਾਂ ਹਰੀ ਮਿਰਚ ਨੇ ਵੀ ਨਾਲ ਉਹ ਸਿਮਟਮ ਦਿਖਾਉਣੇ ਸੀ। ਇਸ ਦਾ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਇਹ ਜਿਹੜੀ ਹੈ ਇਹ ਜੈਨੇਟਿਕਲੀ ਇਹਦਾ ਮਚਿਓਰਿਟੀ ਟਾਈਮ ਆ ਗਿਆ, ਜਾਂ ਇਸ ਵਰਾਇਟੀ ਜਾਂ ਇਹ ਫਾਲਟ ਹੈ, ਜਾਂ ਇਹ ਵਰਾਇਟੀ ਜਿਹੜੀ ਇਹਦਾ ਮਚਿਓਰਿਟੀ ਟਾਈਮ ਮਤਲਬ ਪੂਰਾ ਹੋ ਗਿਆ, ਹੁਣ ਇਸਨੇ ਇਸ ਤੋਂ ਗਾਂਹ ਜਿਹੜਾ ਜ਼ਰਾ ਟਾਈਮ ਨਹੀਂ ਚੱਲਣਾ। ਪਰ ਫਿਰ ਵੀ ਮੈਂ ਇਹਨੂੰ ਇੱਕ ਵਾਰ ਕੋਸ਼ਿਸ਼ ਕਰਾਂਗਾ ਇਸ 'ਤੇ ਮਾਈਕਰੋ ਨਿਊਟ੍ਰੈਂਟ ਵਗੈਰਾ ਸਪਰੇਅ ਕਰਕੇ, ਕਿਉਂਕਿ ਮੈਂ ਕੈਮੀਕਲ ਤਾਂ ਜ਼ਿਆਦਾ ਆਪਣੇ ਰਸ ਚੂਸਕ ਕੀਟਾਂ ਲਈ ਨਹੀਂ ਵਰਤੂੰਗਾ, ਇਹ 'ਤੇ ਮੈਂ ਬਵੇਰੀਆ ਬੇਸੀਗੈਨਾ ਦੀ ਇੱਕ ਜਾਂ 2 ਸਪਰੇਅ ਕਰੂੰਗਾ ਲਗਾਤਾਰ 4-5 ਦਿਨ ਦੇ ਗੈਪ 'ਤੇ, ਕਿਉਂਕਿ ਇਹ ਹੋ ਸਕਦਾ ਉਹਦੇ ਨਾਲ ਰਿਕਵਰੀ ਆ ਜਾਵੇ। ਪਰ ਜਦੋਂ ਮੈਂ ਪੌਦਿਆਂ ਨੂੰ ਹਿਲਾ ਕੇ ਦੇਖਦਾ ਹਾਂ ਤਾਂ ਮੈਂ ਤੁਹਾਨੂੰ ਕੈਮਰਾ ਉੱਧਰ ਕਰਕੇ ਦਿਖਾਊਂਗਾ ਕਿ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਨਸੈਕਟ ਹੈ ਜਿਹੜਾ ਉਹ ਹਿਲਦਾ ਜੁਲਦਾ ਨਜ਼ਰ ਨਹੀਂ ਆਉਂਦਾ। ਪੌਦਿਆਂ ਦੇ ਪੱਤੇ ਜਿਹੜੇ ਉਹ ਉਲਟੇ ਕਰਕੇ ਦੇਖਦਾ ਤਾਂ ਉੱਤੇ ਕੋਈ ਵਾਈਟ ਫਲਾਈ ਦੇ ਜਾਂ ਤੇਲੇ ਦੇ ਜਾਂ ਮੱਛਰ ਦੇ ਕਿਸੇ ਚੀਜ਼ ਦਾ ਕੋਈ ਸਿਮਟਮ ਕੋਈ ਨਿਸ਼ਾਨ ਨਹੀਂ ਹੈ। ਮੋਸਟਲੀ ਜ਼ਿਆਦਾਤਰ ਇਹ ਹੈਗਾ ਜੀ ਵਾਈਟ ਫਲਾਈ ਇਹਨੂੰ ਵਾਇਰਸ ਨੂੰ ਟਰਾਂਸਮਿਟ ਕਰਦੀ ਹੈ, ਪਰ ਜੈਨੇਟਿਕਲੀ ਵੀ ਹੋ ਸਕਦਾ ਜੀ ਪੌਦੇ ਦੇ ਮਚਿਓਰਟੀ ਟਾਈਮ ਆਉਣ 'ਤੇ ਪੌਦੇ ਦੀ ਜਦੋਂ ਉਮਰ ਪੂਰੀ ਹੋ ਜੀ ਤਾਂ ਉਦੋਂ ਪੌਦਾ ਐਸੇ ਕੁਝ ਲੱਛਣ ਕਾਉਣੇ ਸ਼ੁਰੂ ਕਰਦਾ। ਮੈਂ ਤੁਹਾਨੂੰ ਇਸ ਬਾਰੇ ਦੱਸਤਾ ਜੀ, ਇਸ ਨੂੰ ਹੱਲ ਕਰਨ ਦੇ ਤਰੀਕੇ ਦੱਸਦੇ ਆ ਜੀ। ਮੈਗਨੀਸ਼ੀਅਮ ਦੀ ਸਪਰੇਅ ਜਿਹੜੀ ਉਹ ਕੰਪਲਸਰੀ ਹੈ, ਮੈਗਨੀਸ਼ੀਅਮ ਦੀ ਸਪਰੇਅ ਤੁਸੀਂ ਲਗਾਤਾਰ ਕਰਦੇ ਰਹੋ, ਕੋਈ ਨੁਕਸਾਨ ਨਹੀਂ ਹੈ ਜੀ। ਕੋਈ ਵੀ ਮਾਈਕਰੋ ਨਿਊਟ੍ਰੈਂਟ ਕਰਦੇ ਰਹੋ, ਕੋਈ ਨੁਕਸਾਨ ਨਹੀਂ ਹੈ ਜੀ। ਭਾਜੀ ਜੇ ਇਹਦੀ ਰਿਕਵਰੀ ਆਉਣ ਦੀ ਸ਼ੁਰੂ ਹੋਈ ਤਾਂ ਨਿਸ਼ਾਨੀ ਜਿਹੜੀ ਉਹ ਤੁਹਾਨੂੰ ਨਵੀਆਂ ਪੱਤਿਆਂ ਤੋਂ ਪਤਾ ਲੱਗੂਗੀ, ਤੁਹਾਡੇ ਜਿਹੜੇ ਨਵੇਂ ਪੱਤੇ ਉਹ ਸਹੀ ਹੋਣੇ ਸ਼ੁਰੂ ਹੋ ਗਏ। ਤਾਂ ਇਹਦਾ ਹੁਣ ਆਪਾਂ ਜੇ ਆਪਣੇ ਘਰੇਲੂ ਬਗੀਚੀ 'ਚ ਦਿੱਕਤ ਆ ਗਈ, ਘਰੇਲੂ ਬਗੀਚੀ 'ਚ ਆਪਣੇ ਕੋਲ ਨਾ ਤਾਂ ਆਪਾਂ ਮਾਈਕਰੋ
ਜੇ ਤਾਂ ਉਹ ਜਿਹੜੀ ਡੈਫੀਸ਼ੀਐਂਸੀ ਜਿਹੜੀ ਘਾਟ ਦੇ ਨਾਲ ਨਹੀਂ ਆਈ ਮਤਲਬ ਮੱਛਰ ਜਾਂ ਤੇਲੇ ਦੇ ਨਾਲ ਫੈਲੀ ਹੈ ਤਾਂ ਉਹ ਤੁਹਾਡੀ ਪ੍ਰੋਬਲਮ ਹੌਲੀ ਹੌਲੀ ਜਿਹੜੀ ਉਹ ਸੋਲਵ ਹੋਣੀ ਸ਼ੁਰੂ ਹੋਊਗੀ ਰਿਕਵਰ ਨਹੀਂ ਹੋ ਸਕਦੇ 100% ਕਦੀ ਰਿਕਵਰੀ ਨਹੀਂ ਆਉਂਦੀ ਜਦੋਂ ਇਹ ਵਾਲੀ ਸਿਚੁਏਸ਼ਨ ਆ ਜੇ ਹੌਲੀ ਹੌਲੀ ਉਹ ਜਿਹੜੀ ਪ੍ਰੋਬਲਮ ਤੁਹਾਡੀ ਸੋਲਵ ਹੋਣੀ ਸ਼ੁਰੂ ਹੋ ਜਾਊਗੀ ਤਾਂ ਜੇ ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹੈਗੀ ਹੈ ਜੀ ਆਪਣੇ ਘਾਟ ਹੈ ਆਪਣੇ ਕਿਸੇ ਨਿਊਟ੍ਰੈਂਟ ਦੀ ਘਾਟ ਹੈ ਜ਼ਮੀਨ 'ਚ ਤਾਂ ਤੁਸੀਂ ਉੱਥੇ ਰੂੜੀ ਦੀ ਵਰਤੋਂ ਕਰ ਸਕਦੇ ਹੋ ਜੀ ਤੁਸੀਂ ਉਹ 'ਚ ਆਪਣੇ ਕੈਲਸ਼ੀਅਮ ਦੀ ਵਰਤੋਂ ਕਰ ਸਕਦੇ ਹੋ ਜਿਹਨੂੰ ਆਪਾਂ ਕਲੀ ਕਹਿ ਦਿੰਦੇ ਚੂਨੇ ਦੀ ਵਰਤੋਂ ਕਰ ਸਕਦੇ ਹੋ ਉਹਨੂੰ 50 ਗ੍ਰਾਮ ਪ੍ਰਤੀ ਪਲਾਂਟ ਮਿਕਸ ਕਰਕੇ ਤੁਸੀਂ ਕਿਸੇ ਚੀਜ਼ ਦੇ ਵਿੱਚ ਰੂੜੀ 'ਚ ਮਿਕਸ ਕਰਕੇ ਤਾਂ ਆਪਣੀਆਂ ਜਿਹੜੀਆਂ ਖੇੜਾਂ ਵਾਂ ਜਾਂ ਆਪਣੀ ਜਿਹੜੀ ਤੁਹਾਡੀ ਜਿੱਥੇ ਤੁਸੀਂ ਕਰੋਪ ਲਗਾਈ ਹੈ ਉਸ ਜਗ੍ਹਾ 'ਤੇ ਖਿਲਾਰ ਕੇ ਉਸ ਤੋਂ ਬਾਅਦ ਹਲਕਾ ਹਲਕਾ ਜਿਹਾ ਪਾਣੀ ਦੇ ਦਿਓ ਜੀ ਉਹਨੂੰ ਮਿੱਟੀ 'ਚ ਮਿਕਸ ਕਰ ਦਿਓ ਪਹਿਲਾਂ ਉਹਦੇ ਨਾਲ ਵੀ ਜੇ ਤਾਂ ਨਿਊਟ੍ਰੈਂਟ ਦੀ ਘਾਟ ਕਾਰਨ ਇਹ ਵਾਲੀ ਦਿੱਕਤ ਆਈ ਹੋਈ ਤਾਂ ਸਾਡੀ ਇਹ ਪ੍ਰੋਬਲਮ ਕੁਝ ਹੱਦ ਤੱਕ ਸੋਲਵ ਹੋ ਜੂਗੀ ਆਪਾਂ ਇੱਕ ਸ਼ਿਮਲਾ ਮਿਰਚ 'ਤੇ ਪੂਰੀ ਪ੍ਰੋਪਰ ਵੀਡੀਓ ਕਰਾਂਗੇ ਜੀ ਕਿ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹਦਾ ਕਿਵੇਂ ਸਿਸਟਮ ਕਰਨਾ ਜੀ ਮੈਂ ਕੋਸ਼ਿਸ਼ ਕਰੂੰਗਾ ਕਿ ਇਹਦਾ ਸ਼ਡਿਊਲ ਵੀ ਪੂਰਾ ਪ੍ਰੋਪਰ ਤੁਹਾਨੂੰ ਦੱਸਦਾ ਖਾਸ ਕਰਕੇ ਡ੍ਰਿਪ 'ਤੇ ਚੱਲਣ ਲਈ ਵੀ ਕਿਵੇਂ ਕਿਵੇਂ ਉਹਦਾ ਸ਼ਡਿਊਲ ਬਣਾਉਣ ਲਈ ਤਾਂ ਉਹਦੇ ਬਾਰੇ ਮੈਂ ਥੋੜ੍ਹੇ ਚਿਰ ਬਾਅਦ ਵੀਡੀਓ ਬਣਾਊਂਗਾ ਜੀ ਆਪਾਂ ਇੱਕ ਬੋਰਡੋ ਮਿਕਸਚਰ 'ਤੇ ਵੀਡੀਓ ਬਣਾਉਣੀ ਹੈ ਜੀ ਜਿਹੜਾ ਹਰ ਤਰ੍ਹਾਂ ਦਾ ਇਨਸੈਕਟ ਅਤੇ ਪੈਸਟ ਹੈ ਜਿਹੜਾ ਉਹ ਕੰਟਰੋਲ ਕਰਨ ਦੀ ਸ਼ਮਤਾ ਰੱਖਦਾ ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਅੱਗੇ ਗੱਲ ਕਰਾਂਗੇ ਤਾਂ ਹੁਣ ਮੈਂ ਤੁਹਾਨੂੰ ਕੈਮਰਾ ਜਿਹੜਾ ਜੀ ਬੂਟਿਆਂ ਵੱਲ ਕਰਕੇ ਦਿਖਾਉਣਾ ਕਿ ਕਿਵੇਂ ਜਿਹੜੇ ਸਿੰਪਟਮ ਉਹ ਦਿਖਦੇ ਨੇ ਤਾਂ ਅਸੀਂ ਕਿਵੇਂ ਕਿਵੇਂ ਉਹਦੀ ਘਾਟ ਹੈ ਜਿਹੜੀ ਉਹ ਬੂਟਿਆਂ ਦੀ ਪੱਤਿਆਂ ਦੇ ਵਿੱਚੋਂ ਪਛਾਣ ਕਰ ਸਕਦੇ ਹਾਂ ਜੀ ਮੈਗਨੀਸ ਅਤੇ ਮੈਗਨੀਸ਼ੀਅਮ ਦੀ ਘਾਟ ਜਿਹੜੇ ਪੌਦੇ ਉਹ ਸ਼ੋਅ ਕਰਦੇ ਆ ਸਪਰੇ ਉਹਦੀ ਕੀਤੀ ਆ ਪਰ ਰਿਕਵਰੀ ਆਉਣੀ ਨਹੀਂ ਸ਼ੁਰੂ ਹੋਈ ਇਹਦਾ ਮਤਲਬ ਇਹਦਾ ਮੈਚਿਓਰਟੀ ਟਾਈਮ ਆ ਗਿਆ ਇਹ ਦੋਸਤੋ ਤੁਸੀਂ ਦੇਖ ਸਕਦੇ ਹੋ ਜੀ ਇਹ ਸਿਚੁਏਸ਼ਨ ਇਹ ਦੋਸਤ ਤੁਸੀਂ ਦੇਖ ਸਕਦੇ ਹੋ ਜੀ ਇਹਦਾ ਤੁਹਾਡੀ ਜਿਹੜੀ ਫਸਲ ਹੈ ਅਤੇ ਉਸਦੇ ਹਾਲਾਤ ਇਸ ਤਰ੍ਹਾਂ ਦੇ ਹੋ ਚੁੱਕੇ ਨੇ ਤਾਂ ਇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਹੈ ਜਿਹੜੀ ਉਹ ਕੰਮ ਨਹੀਂ ਕਰੇਗੀ ਜਿੰਨਾ ਚਿਰ ਇਹ ਪ੍ਰੋਡਕਸ਼ਨ ਦਿੰਦੀ ਹੈ ਤੁਸੀਂ ਇਸ ਤੋਂ ਪ੍ਰੋਡਕਸ਼ਨ ਲਓ ਅਤੇ ਇਸ ਤੋਂ ਬਾਅਦ ਹੈ ਜੀ ਇਸ ਦਾ ਇਸ ਨੂੰ ਤੁਸੀਂ ਖੇਤਾਂ 'ਚੋਂ ਪੱਟ ਦਿਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ